ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਭ ਦਾ ਸਵਾਗਤ ਕਰਦਾ ਹਾਂ ਆਪਣੇ YouTube ਚੈਨਲ ਸਟੱਡੀ ਪੁਆਇੰਟ ਵਿਦ ਐਂਟਰਟੇਨਮੈਂਟ ਪਰ। ਦੋਸਤੋ, ਅੱਜ ਮੈਂ ਤੁਹਾਡੇ ਸਭ ਦੇ ਲਈ ਅਪਡੇਟ ਲੈ ਕੇ ਆਇਆ ਹਾਂ ਕਿ PSSB ਕਲਰਕ ਦੀ ਟਾਈਪਿੰਗ ਟੈਸਟ ਸੰਬੰਧੀ ਅਪਡੇਟ ਲੈ ਕੇ ਆਇਆ ਹਾਂ। ਸਟੂਡੈਂਟ PSSB ਕਲਰਕ ਦੀ ਟਾਈਪਿੰਗ ਟੈਸਟ ਨੂੰ ਲੈ ਕੇ ਬਹੁਤ ਜ਼ਿਆਦਾ ਪਰੇਸ਼ਾਨ ਹਨ, ਕਿਉਂਕਿ ਉਹ ਬਹੁਤ ਸਮੇਂ ਤੋਂ ਇਸ ਦੀ ਤਿਆਰੀ ਕਰ ਰਹੇ ਹਨ, ਪਰੰਤੂ ਬੋਰਡ ਵੱਲੋਂ ਇਸ ਸੰਬੰਧੀ ਕੋਈ ਵੀ ਅਪਡੇਟ ਨਹੀਂ ਦਿੱਤੀ ਜਾ ਰਹੀ ਸੀ। ਦੋਸਤੋ, ਸਭ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਉੱਪਰ ਫਸਟ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪੰਜਾਬ ਵਿੱਚ ਆਉਣ ਵਾਲੀਆਂ ਨਵੀਆਂ ਭਰਤੀਆਂ ਸੰਬੰਧੀ ਅਪਡੇਟ ਲੈਣ ਲਈ ਅਤੇ ਪੰਜਾਬ ਦੇ ਪੇਪਰਾਂ ਦੀ ਤਿਆਰੀ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਔਨ ਕਰ ਲਵੋ ਤਾਂ ਕਿ ਸਾਡੀਆਂ ਵੀਡੀਓ ਤੁਹਾਡੇ ਤੱਕ ਸਮੇਂ ਅਨੁਸਾਰ ਪਹੁੰਚਦੇ ਰਹਿਣ। ਦੋਸਤੋ, ਜੋ PSSB ਕਲਰਕ ਦੀ ਟਾਈਪਿੰਗ ਟੈਸਟ ਹੋਣੀ ਹੈ ਉਸ ਸੰਬੰਧੀ ਅਪਡੇਟ ਆ ਰਹੀ ਹੈਗੀ ਹੈ ਕਿ ਤੁਹਾਡੀ ਜੋ ਟਾਈਪਿੰਗ ਟੈਸਟ ਹੈਗੀ ਹੈ ਉਹ ਸਤੰਬਰ ਦੇ ਲਾਸਟ ਵੀਕ ਹੋਣ ਜਾ ਰਹੀ ਹੈਗੀ ਹੈ ਅਤੇ ਸਤੰਬਰ ਦੇ ਫਸਟ ਜਾਂ ਸੈਕਿੰਡ ਮੰਥ ਵਿੱਚ ਹਫ਼ਤੇ ਵਿੱਚ ਤੁਹਾਨੂੰ ਇਸ ਸੰਬੰਧੀ ਅਪਡੇਟ ਮਿਲ ਜਾਵੇਗੀ। ਭਾਵ ਕਿ ਨੈਕਸਟ ਮੰਥ ਤੁਹਾਡੀ ਇਸ ਦੀ ਟਾਈਪਿੰਗ ਟੈਸਟ ਹੋਣ ਦੇ ਪੂਰੇ ਆਸਾਰ ਨੇ, ਇਸ ਲਈ ਤੁਸੀਂ ਆਪਣੀ ਇਸ ਦੀ ਤਿਆਰੀ ਹੁਣ ਵਧੀਆ ਤਰੀਕੇ ਨਾਲ ਰੱਖੋ। ਨੈਕਸਟ ਮੰਥ ਦੇ ਫਸਟ ਜਾਂ ਸੈਕਿੰਡ ਹਫ਼ਤੇ ਵਿੱਚ ਤੁਹਾਨੂੰ ਇਸ ਸੰਬੰਧੀ ਅਪਡੇਟ ਮਿਲ ਜਾਵੇਗੀ, ਭਾਵ ਕਿ ਤੁਹਾਡੇ ਰੋਲ ਨੰਬਰ ਵਗੈਰਾ ਆ ਜਾਣਗੇ। ਦੋਸਤੋ, ਅਗਰ ਇਸ ਸੰਬੰਧੀ ਕੋਈ ਹੋਰ ਅਪਡੇਟ ਆਉਂਦੀ ਹੈ ਆਪਾਂ ਤੁਹਾਡੇ ਤੱਕ ਜਲਦੀ ਸ਼ੇਅਰ ਕਰਾਂਗੇ, ਇਸ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ। ਸਭ ਦਾ ਬਹੁਤ ਬਹੁਤ ਧੰਨਵਾਦ। ਆਪਾਂ ਮਿਲਦੇ ਹਾਂ ਕੋਈ ਨਵੀਂ ਅਪਡੇਟ ਲੈ ਕੇ।